जी गुड मॉर्निंग यार जी। टुडे इज आवर कन्वोकेशन डे। काफ़ी टाइम तो वेट सी कि हाँ भी कन्वोकेशन डे आएगा, साडा भी काली टोपी उड़ाने वाला दिन। चलो फाइनली बाकी हूँ रेडी रूडी होना वा, तो कन्वोकेशन तैयार होना, कॉलेज में निकलना वा, तो जलंधर जाना, तो बहुत अर्ली बुलाया उन्होंने अज। तो बाकी स्टे कनैक्टड एंड डोंट फॉरगेट सब्सक्राइब माई यूट्यूब चैनल प्लीज एंड लाइक द वीडियो, थैंक यू। ठंड बहुत आई, गीजर ऑन कर दिए। लो फाइनली गाइस अपन आ गया, हूँ रेडी हुई है बस, तो व्लॉग के नाल जुड़े रहियो। अज बहुत खप पानी आप कमित्र की कॉल आई घर आया मेरे, कहिंदा आपां कट्ठियां नहीं जाना। अपना एक मित्र आया दिखाने का, कट्ठियां नहीं जाना। आ गया रुक जा। हाँ जी बता दिए सर, इतना ठीक है, व्लॉग बनाना मैं। आ जाओ अंदर मोटरसाइकिल ले आओ। हाँ जी हाँ जी हाँ जी अंदर ला दो। आ देखो अपना एक घोड़ा खड़ा, शिकारी भी उठ गया। आ भी डॉनी लो भी मित्रो जी हो गए रेडी फिर कॉन्वोकेशन ली। अपना मित्र भी आया हुआ वा, कहिंदा कट्ठे चलते हैं। बाकी स्टे कनैक्टड विद अस, बाकी व्लॉग के नाल जुड़े रहियो, तुहानू सारा एक्सपीरियंस दिखावांगे किद्दां दा रिहा अज दिन। तो हुण निकलदे आ इत्थों कॉलेज वल नूं। लो भी मित्रो टैंकी हो गई आ फुल, तेल तूल वाला काम हो गया जी, हुण टक्कर दे आ चलना नहीं कहिंदे। क्या देखना पड़ रहा है? अच्छा है मैं अंधा हूँ। जी कॉलेज पहुंच चुके हैं, तो देख सकते डिग्री ने कितना रश पड़ा, देख सकते जी कितना रश पड़ा। बाकी देख रहे हैं जी ਇੱਥੇ ਹੁਣ ਚੱਲੇ ਪਾਰਕਿੰਗ ਤੇ 500 ਸਮਝ ਰਹੇ ਹੋ ਸਮਝ ਰਹੇ ਹੋ ਪੈਸਾ ਇਸ਼ੂ ਕਰਾਈਆਂ ਜਾ ਰਹੀਆਂ ਦੇਖ ਸਕਦੇ ਹੋ ਤੁਸੀਂ ਜਿਹੜੇ ਕਾਲੇ ਕੋਟ ਹੈ। ड्रेसा ले आए हैं, बाकी देख सकते हम अभी भी ड्रेसा ड्रुसा तैयार हो जाना। ऋषभ कि दिखाने नाल में ऑडिटोरियम में पहुंचे तो आपने उनके सम्मान में खड़े होना है। धन्यवाद। और एक बार और बता दूं कि ये पूरा इवेंट लाइव टेलीकास्ट हो रहा है, लाइव होने वाले हैं, सो बी एट योर बेस्ट। तो चलिए शुरू करते हैं। ਉੱਥੇ ਬੈਠ ਕੇ ਤਾਂ ਸੋਚ ਰਿਹਾ ਸੀ ਕਦੋਂ ਦਾ ਕਿ ਹਾਂ ਵੀ ਇੱਕ ਸੌਂਗ ਲਿਖਿਆ ਸੀ ਮੈਂ ਆਪਣੇ ਹੋਟਲ ਮੈਨੇਜਮੈਂਟ ਡਿਪਾਰਟਮੈਂਟ ਤੇ, ਤੇ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਨ ਜਾ ਰਿਹਾ।
ਆਮ ਆਲਸੋ ਲਾਰਿਸਿਸਟ ਤੁਸੀਂ ਨਾਲ ਮੇਰੇ ਕੰਪਨੀ ਕਰਨੀ ਜੀ ਠੀਕ ਆ ਬਾਕੀ ਮੇਰੇ ਵੀਰ ਉੱਥੇ ਹੋਟਲ ਮੈਨੇਜਮੈਂਟ ਵਾਲੇ ਵੀ ਬੈਠੇ ਆ ਇਧਰ ਵੀ ਬੈਠੇ ਹੋ ਸੁਪਨੇ ਚਾਹੇ ਮੇਰੇ ਲੱਖ ਤੋੜ ਦਿਓ ਹੋ ਮੈਨੂੰ ਮੇਰੇ ਕਾਲਜ ਦੇ ਯਾਰ ਮੋੜ ਦਿਓ ਐਚਐਮ ਵਾਲਾ ਕੋਰਸ ਸੀ ਕਰਦੇ ਯਾਰਾਂ ਦੀ ਯਾਰੀ ਉੱਤੇ ਸੀ ਮਰਦੇ ਥੋੜਾ ਰੌਲਾ ਤਾਂ ਪਾ ਦੋ ਆਊਟਫਿਟ ਸਾਡਾ ਚੰਗਾ ਹੁੰਦਾ ਸੀ ਇਹ ਹੋਟਲ ਮੈਨੇਜਮੈਂਟ ਵਾਲੀ ਸਮਝ ਸਕਦੇ ਆ ਗਰੂਮਿੰਗ ਵਾਲਾ ਬਸ ਪੰਗਾ ਹੁੰਦਾ ਸੀ ਹੋ ਕਾਲਜ ਵਾਲੇ ਜਦ ਡਿਟੇਨ ਲਿਸਟ ਸੀ ਕੱਢਦੇ ਫਿਰ ਤਾਂ MSD ਵੀ ਨਾ ਛੱਡਦੇ ਅਟੈਂਡੈਂਸ ਸ਼ਾਰਟ ਹੋਣ ਤੋਂ ਸੀ ਡਰਦੇ ਹੋ ਮੈਡੀਕਲ ਲਿਆ ਲਿਆ ਮੂਰੇ ਧਰਦੇ ਹੋ ਕਰੈਕਟਰ ਤਾਂ ਵੈਸੇ ਭੋਲਾ ਹੁੰਦਾ ਸੀ ਸਸਪੈਂਡ ਹੋਣ ਦਾ ਰੌਲਾ ਹੁੰਦਾ ਸੀ ਉਹ ਪੜ੍ਹਾਈ ਦਾ ਬੋਝ ਵਾਂਗ ਪਹਾੜ ਹੁੰਦਾ ਸੀ ਉਹ ਬੇਕਰੀ ਵਿੱਚ ਖਾਣ ਪੀਣ ਦਾ ਜਗਾੜ ਹੁੰਦਾ ਸੀ ਉਹ ਹੁਣ ਕਈ ਮੇਰੇ ਵੀਰ ਸਪਲੀਆਂ ਨੇ ਪਾਉਂਦੇ ਹਾਲੇ ਵੀ ਕਈਆਂ ਦੀਆਂ ਸਪਲੀਆਂ ਪਈਆਂ ਆਈ ਉਹ ਕਈ ਮੇਰੇ ਵੀਰ ਸ਼ੈਫ ਨੇ ਕਹਾਉਂਦੇ ਉਹ ਕੁਝ ਕਨੇ ਜੋ ਆਈਲੈਟਸ ਕਰਦੇ ਉਹ ਬਾਕੀ ਸਾਰੇ ਕਾਲਜ ਨੇ ਚੇਤੇ ਕਰਦੇ ਥੈਂਕ ਯੂ ਜੀ ਐਵਰੀਵਨ Just we will all stand up in honor of academic procession of CJ Group of MB Bra. Seven. An academic procession of seventh year location of CJ Group of institutions. Students This job, Punjab government. Sardar Fargat Singh ji is a multifaceted personality known as one of the world's best defenders back in the day former India's hockey player Fargat Singh ji hailing from Jalandhar Punjab was a hard worker and he showed every time for patience Abhi Rishabh for our patience we should clap ourselves ਸਾਡੀ ਤਾਂ ਲਓ ਜੀ ਅਸੀਂ ਲੈ ਲਈ ਆ ਡਿਗਰੀ ਹੈ ਵੀ ਦੇਖ ਲਾ ਭਰਾ ਇਹ ਅਚੀਵਮੈਂਟ ਹੈ ਨਾ ਤੂੰ ਹੈਗਾ ਸੀ ਇਹਦੇ ਹੱਕਦਾਰ ਵਾਈ ਯੂ ਰਿਵੀਲਡ ਬ੍ਰੋ ਮੈਂ ਵਲੌਗ ਬਣਾ ਰਿਹਾ ਮੈਡਮ ਇਹ ਵੇਖੋ ਇਹ ਸਾਡੇ ਟਿਊਟਰ ਇਹਨੇ ਵਿੱਚ ਸਪਲੀਆਂ ਪਾਈਆਂ ਹਾਂਜੀ ਬਾਹਰ ਆ ਗਿਆ ਹੁਣ ਕਨਵੋਕੇਸ਼ਨ ਹੋ ਗਈ ਹੈ ਖਤਮ ਜੀ ਤੇ ਦੇਖੋ ਕਿੰਨਾ ਕਰਾਊਡ ਪਿਆ ਹੋਇਆ ਵਾ ਦੇਖ ਸਕਦੇ ਤੁਸੀਂ ਗ੍ਰੈਜੂਏਟ ਦੇ ਸਾਰੇ ਪਾਸੇ ਫਾਈਨਲੀ ਇਹ ਦਿਨ ਆਇਆ ਕਿੰਨੇ ਟਾਈਮ ਬਾਅਦ ਦੋ ਸਾਲਾਂ ਬਾਅਦ ਇਹ ਰਹਾ ਨਹੀਂ ਜਾਤਾ ਤੜਪ ਹੀ ਐਸੀ ਹੈ ਨਾ ਡੀਜੇ ਲੱਗਾ ਡੀਜੇ ਇੱਧਰ ਦੇਖ ਦੇਖੋ ਜੀ ਫਾਈਨਲੀ ਪਾਸ ਆਊਟ ਆ
ਆ ਮਣੀ ਫਾਈਨਲੀ ਇੰਡੀਆ ਮਿਲਾ ਹਾਂ ਫਾਈਨਲੀ ਰੋਟੀ ਵਾਲੇ ਪਾਸੇ ਆ ਗਏ ਹਨ ਦੇਖੋ ਜੀ ਹੁਣ ਆਫਟਰ ਲੌਂਗ ਟਾਈਮ ਕਾਫੀ ਟਾਈਮ ਅੰਦਰ ਬੈਠੇ ਬੈਠੇ ਥੱਕ ਗਏ ਅਸੀਂ ਤਾਂ ਯਾਰ ਹੁਣ ਸਾਨੂੰ ਕਿਤੇ ਇਹਨਾਂ ਨੇ ਲੰਚ ਪ੍ਰਬੰਧ ਕੀਤਾ ਸਾਡਾ ਬਾਕੀ ਖਾਂਦੇ ਹਾਂ ਥੋੜ੍ਹੀ ਦੇਰ 'ਚ ਕਾਊਂਟਰ ਲਾਏ ਆ ਦੇਖੋ ਜੀ ਬਾਹਰ ਚਲੋ ਜੀ ਯਾਰ ਬਹੁਤ ਭੁੱਖ ਲੱਗੀ ਆ ਪੂੜੀਆਂ ਸਾਡੇ ਯਾਰ ਦੋਸਤ ਇੱਦਾਂ ਦੇ ਵੀ ਹੁੰਦੇ ਸਾਡੇ ਕੋਲ ਕੋਟ ਲਵਾ ਕੇ ਕਹਿੰਦੇ ਫੋਟੋ ਕਰਾਉਣੀ ਆ ਦੇਖੋ ਜੀ ਸਾਰੇ ਮਨਜਾਨ ਦੇ ਬਹੁਤ ਘੱਟ ਪਤਾ ਲੱਗ ਜਾਣਾ ਭਰਾ ਪਾਲਾ ਪਾਲਾ ਕੋਈ ਚੱਕਰ ਨਹੀਂ ਅੱਧੇ ਤੋਂ ਜ਼ਿਆਦਾ ਇਹ ਇੱਦਾਂ ਹੀ ਕਰਦੇ ਐਟਮਾਂ ਹਾਂ ਵੀ ਜਾਦੂਗਰ ਸਾਹਿਬ ਜਾਦੂਗਰ ਹੈ ਜਾਦੂਗਰ ਤੈਨੂੰ ਡਿਗਰੀ ਕਰਕੇ ਕਿੱਦਾਂ ਦਾ ਫੀਲ ਹੋ ਰਿਹਾ ਅੱਜ ਤੂੰ ਕੀ ਕਰਨਾ ਚਾਹੁੰਦਾ ਤੇਰੀ ਨੈਕਸਟ ਅਚੀਵਮੈਂਟ ਲਾਈਫ 'ਚ ਕੀ ਆ ਵੇਸਟ ਪੈਸਾ ਬਰਬਾਦ ਭੈਣ ਚੋਦ ਓਏ ਡਿਗਰੀ ਵਿੱਚ ਜਾ ਯਾਰ ਤੂੰ ਕਦਰ ਹੀ ਨਹੀਂ ਪਾਉਂਦਾ ਡਿਗਰੀ ਦੀ ਯਾਰ ਵੇਸਟ ਮੈਂ ਤੇਰੇ ਲਈ ਨੈਕਸਟ ਅਚੀਵਮੈਂਟ ਕੀ ਹੈ ਇਸ ਤੋਂ ਬਾਅਦ ਕੀ ਤੂੰ ਕਰਨਾ ਵੇਲਾ ਮੈਂ ਬੱਚਾ ਕਰਨਾ ਬੱਚਾ ਕਰਨਾ ਕਸੀ ਮੰਗ ਜਲੇ ਬਾਤ ਕਰਾ ਲੋਟਾ ਇਹ ਅਸਲੀ ਹੈ ਇਹ ਲੋਟਾ ਯਾਰ ਆਪਾਂ ਵਿਆਹ ਕਰਕੇ ਬੱਚਾ ਕਰਨਾ ਗੱਲ ਫੋਟੋ ਖਿੱਚ ਵੇ ਲਾਗੀ ਬੱਚਾ ਆ ਜੀ ਦੇਖੋ ਜਸ਼ਨ ਮਨਾ ਰਹੇ ਨੇ ਸਾਰੇ ਜੋ ਵੀ ਇਹਨਾਂ ਨੇ ਡਰੈਸ ਦਿੱਤੀ ਸਾਨੂੰ ਇਹ ਵਾਪਸ ਕਰਾਉਣ ਰੀਫੰਡ ਦਾ ਟਾਈਮ ਆ ਗਿਆ ਇਹ ਸਾਡਾ ਡਿਪਾਰਟਮੈਂਟ ਹੁੰਦਾ ਸੀ ਸਾਹਮਣੇ ਬਹੁਤ ਯਾਦ ਆਉਂਦਾ ਬਹੁਤ ਟਾਈਮ ਬਿਤਾਇਆ ਸੀ ਉਹਦੇ 'ਚ ਮੈਂ ਆਪਣੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਅਤੇ ਅੱਜ ਬੜੇ ਅਰਸਾਂ ਬਾਅਦ ਮੇਰੀ ਡਿਗਰੀ ਮਿਲਣ 'ਚ ਆ ਰਹੀ ਹੈ ਅਤੇ ਅੱਜ ਬੜਾ ਸ਼ੁਭ ਦਿਹਾੜਾ ਹੈ ਜੀ ਲੋਕਾਂ ਨੂੰ ਡਿਗਰੀ ਮਿਲੀ ਮੈਨੂੰ ਸਪਨੀਆਂ ਮਿਲੀਆਂ ਬੇਟਾ ਤੁਮਸੇ ਨਾ ਹੋ ਪਾਏਗਾ ਮੈਂ ਤੁਹਾਨੂੰ ਲੱਛਣ ਬਿਲਕੁਲ ਠੀਕ ਨਹੀਂ ਲੱਗ ਰਿਹਾ ਤੁਮਸੇ ਨਾ ਹੋ ਪਾਏਗਾ ਇਹਨੇ ਸਪਲੀਆਂ ਮਿਲੀਆਂ ਲੋਕਾਂ ਨੂੰ ਡਿਗਰੀ ਬਹੁਤ ਜੀ ਫਾਈਨਲੀ ਗਾਇਸ ਬਹੁਤ ਮਜ਼ਾ ਆਇਆ ਅੱਜ ਕਿੱਦਾਂ ਨਜ਼ਾਰਾ ਆਇਆ ਤੇ ਕਿੱਦਾਂ ਮਜ਼ਾ ਆਇਆ ਫਿਰ ਅੱਜ ਵੇ ਬਹੁਤ ਨਜ਼ਾਰਾ ਆਇਆ ਅੱਜ ਬਾਕੀ ਤੁਹਾਨੂੰ ਵਲੋਗ 'ਚ ਦਿਖਾਉਂਦੇ ਹਾਂ ਸਾਰਾ ਜੋ ਕੁਛ ਵੀ ਹੋਇਆ ਅਤੇ ਇਹ ਸਾਡਾ ਡਿਪਾਰਟਮੈਂਟ ਸੀ ਤੁਸੀਂ ਦੇਖ ਸਕਦੇ ਹੋਟਲ ਮੈਨੇਜਮੈਂਟ ਦਾ ਤਿੰਨ ਅਸੀਂ 3 ਸਾਲ ਕਿੱਦਾਂ ਨੇ ਸਾਲ ਸਾਡੇ ਕਿੱਦਾਂ ਲੰਘੇ ਧੱਕੇ ਖਾਂਦੇ ਲੰਘੇ ਜਿੱਦਾਂ ਮਰਜ਼ੀ ਲੰਘੇ ਵੱਲ ਲੰਘੇ ਹਾਂਜੀ ਵਲੌਗ ਵਾਲੇ ਉਹ ਕਿੱਦਾਂ ਲਓ ਜੀ ਡਰੈੱਸਾਂ ਕਰਤੀਆਂ ਵਾਪਸ ਮੈਂ ਹੁਣ ਅਤੇ ਮੇਰਾ ਮਿੱਤਰ ਹੁਣ ਜਾ ਰਹੇ ਹਾਂ ਅਸੀਂ ਵਾਪਸ ਘਰ ਨੂੰ ਨਿਕਲੀਏ ਹੁਣ ਦੇਖੋ ਕਾਲਜ ਸਾਰਾ ਵਿਹਲਾ ਹੋ ਗਿਆ ਸਾਡਾ ਸ਼ਾਂਤੀ ਪੂਰੀ ਸੋ ਅਸੀਂ ਜਾ ਰਹੇ ਹੁਣ ਵਾਪਸ ਅਤੇ ਡਰੈੱਸਾਂ ਕਰਤੀਆਂ ਇਹਨਾਂ ਨੂੰ ਵਾਪਸ ਅਤੇ ਰੀਫੰਡ ਲੈ ਲਿਆ ਆ ਦੇਖ ਸਕਦੇ ਹਾਂ ਕਾਲਜ ਵਿਹਲਾ ਹੋ ਗਿਆ ਪੂਰਾ ਆਲਮੋਸਟ ਆਹ ਮਿਲਿਆ ਸਾਨੂੰ ਅੱਜ ਗ੍ਰੈਜੂਏਟ ਹੋਰ ਵੀ ਨਵਦੀਪ ਬਸ ਠੀਕ ਹੈ ਵੀਰੇ ਕਿੱਦਾਂ ਹੈ ਹਾਂ ਠੀਕ ਆ ਵੀਰੇ ਆਪਣਾ ਬਾਈ ਆਊਗਾ ਹੁਣ ਪਾਰਕਿੰਗ ਆ ਕਾਲਜ ਦੀ ਅਤੇ ਕਿੱਥੇ ਵੀ ਕਰਾਂਗੇ